पंजाब मंडी बोर्ड विच बतौर डिप्टी जनरल मैनेजर अपनियां सेवावां निभांदे आ रहे परमजीत सिंह मनेश दियां वधिया सेवावां नूं देखदे होए पंजाब दे मुख्यमंत्री कैप्टन अमरिंदर सिंह वल्लों पंजाब मंडी बोर्ड विच जनरल मैनेजर पद उन्नत किते जाण तों बाद अपने पिंड दुताल पहुंचे जिथे परिवारक मैंबरां वल्लों उन्हां दा स्वागत किया गया। इस दौरान उन्हां दे बजुर्ग पिता ने परमजीत सिंह मनेश नूं विशेष तौर पर सम्मानित किया। ओबीसी विच बतौर सेवा निभा चुके ठाकुर सिंह मनेश अते जसवंत सिंह वल्लों भी उन्हां दा स्वागत किया गया। इस मौके उन्होंने सच ते पैरा टीवी नाल विशेष तौर पर गलबात करदिआं कहा कि करोना के कारण मंडी बोर्ड वालों विशेष तौर पर सब्जियां की सप्लाई नूं लैके उन्हां दी ड्यूटी लगाई गई सी। उन्हां कहा कि 90% कणक की फसल मंडियां विच आ चुकी है। इस मौके उन्हां आड़तियां ते किसानां दी मुश्किलां नूं वेखदे होए नवी अनाज मंडी बनाउण दी भी गल कही। परमजीत सिंह मनेश ने किसानां नूं अपील की कि वह पराली नूं अग ना लाउण। इस दौरान किसान जसवंत सिंह नाल गलबात करदिआं उन्हां कहा कि भावें कणक की खरीद का काम सही ढंग नाल नेपरे चढ़ गया पर नवी फसल की बिजाई लई करोना के प्रकोप कारण मजदूरी की घाट का सामना करना पवेगा। उन्हां पानी की आ रही समस्या बारे भी साडी टीम नूं जाणू करवाया। इस दौरान किसान ने सरकार तों मांग की कि उन्हां दीआं मुश्किलां नूं हल किया जाए। मैं पहला पंजाब मंडी बोर्ड दे विच बतौर डिप्टी जनरल मैनेजर काम करता सी जी। तां हुण पिछे जी तुहानूं पता ही जदों करोना वायरस स्टार्ट होया बीमारी तो उहदे विच पंजाब मंडी बोर्ड नूं विशेष तौर पर ड्यूटियां दित्तियां गईआं सी। मंडियां दे विच सब्जियां दा प्रबंध, शहरां दे विच सब्जियां दा प्रबंध करना तां जो सारी पब्लिक नूं जिहड़ी सस्ते रेटां ते सब्जियां दी सप्लाई होवे। उहदे विच साडा जिहड़ा पंजाब मंडी बोर्ड दा स्टाफ सी, फील्ड स्टाफ भी डिस्ट्रिक्ट लैवल दा ते हैड ऑफिस दा, उहनां ने बहुत ज़्यादा योगदान पाया, बहुत अच्छी तरह तरीके नाल ड्यूटियां निभाईआं ते सारिआं नूं जिहड़ियां सब्जियां सस्ते रेटां ते उपलब्ध करवाईआं। उस ड्यूटी दे दौरान ही ये साढ़े कामकाज तो खुश हो के मेरी काफ़ी देर तो पेंडिंग सी प्रमोशन तो सीएम साहब ने मैनू बतौर जनरल मैनेजर पद नूं कीता जी। हुण जिहड़ा इस टाइम चल रहा वो साडा मेन सानू सीगा कणक की खरीद का प्रबंध जिहड़ा करना सीगा, वह क्योंकि एक आपां सोशल डिस्टेंस रखना सी भी जिहड़े किसान ने जदों कमाई लगती तो बहुत ज़्यादा फ्लड आपां एकदम लैके आ जांदे आ कणक का, तो उहदे च लेबर भी आड़ती भी जिमीदार ज़्यादा रश हो जाता है तो उहनू किस तरीके नाल चलाना सी भी सिस्टमैटिक किसान लैके आवे, जिनी कु बुलाया जाए उन्नी कु आन, तो उस करने के लिए एक पास सिस्टम शुरू किया गया सी जिदे च आड़तियां सवान ने भी बहुत ज़्यादा सहयोग दिता, जिमीदार ने भी जदों उन्होंने पास दिता जाता सी तो उदों ही किसान जिहड़ा मंडी च कणक लैके आंदा है। इस कारण ही आपां बाकी सूबियां दे नालों जिवें हरियाणा अपने नाल ही गुआंढी राज है उत्थे अजे तक कणक की खरीद शुरू नहीं हो सकी चंगी तरीके नाल, बाकी MP वगैरह दे विच भी, लेकिन पंजाब दे विच जिहड़ा है वो 60-70% कणक जिहड़ी मंडियां च आ चुकी है और पटियाले जिले दे विच 90% तकरीबन जिहड़ी कणक मंडियां च आ चुकी है। स्टार्टिंग दे विच थोड़ियां बहुतियां दिक्कतां हुंदियां ने पर कोई वड्डे तौर पर कोई दिक्कत नहीं आई, बहुत वधिया समूथ तरीके दे नाल सारी जिहड़ी कणक की खरीद है निर्विघन चल रही है जी। ਉਨੇ ਦੇ ਲਈ ਖੇਤੀਬਾੜੀ ਵਿਭਾਗ ਜਿਹੜਾ ਹੈ ਕਾਫੀ ਕੋਸ਼ਿਸ਼ ਕਰ ਰਹੇ ਨੇ ਕਿਉਂਕਿ ਵੀ ਲੇਬਰ ਦੀ ਜੇਕਰ ਘਾਟ ਹੋਈ ਤਾਂ ਉਹਦੇ ਲਈ ਜਿਹੜੀ ਬਿਜਾਈ ਹੈ ਉਹ ਸੁੱਕੀ ਬਿਜਾਈ ਕਰਨ ਦੇ ਲਈ ਸਬਸਿਡੀ ਦਿੱਤੇ 40% ਸਬਸਿਡੀ ਹੈਗੀ ਹੈ ਆਮ ਫਾਰਮਰ ਨੂੰ, ਲੇਡੀਜ਼ ਨੂੰ ਅਤੇ 5 ਏਕੜ ਤੋਂ ਘੱਟ ਵਾਲੇ ਨੂੰ ਜਿਹੜੀ 50% ਸਬਸਿਡੀ ਦਿੱਤੀ ਹੈ। ਉਹਦੇ 'ਤੇ ਤੁਸੀਂ ਜਿਹੜੀ ਸੋਇੰਗ ਮਸ਼ੀਨ ਹੈ ਜਿਹੜੀ ਉਹ ਖਰੀਦ ਸਕਦੇ ਹੋ। ਤਾਂ ਹੋਰ ਵੀ ਉਪਰਾਲਾ ਕੀਤਾ ਜਾ ਰਿਹਾ ਕਿ ਜਿਹੜੀਆਂ ਪੁਰਾਣੀਆਂ ਆਪਣੀਆਂ ਸੀਡ ਡਰਿਲ ਨੇ ਕਣਕ ਵਾਲੀਆਂ ਉਹਨਾਂ ਦੇ ਵਿੱਚ ਉਹਨੂੰ ਥੋੜ੍ਹੀ ਬਹੁਤੀ ਚੇਂਜ ਕਰਕੇ ਤਾਂ ਉਹਨਾਂ ਨਾਲ ਵੀ ਬਿਜਾਈ ਆਪਾਂ ਕਰ ਸਕਦੇ ਹਾਂ। ਇਸ ਪ੍ਰਤੀ ਵੀ ਜਿਹੜਾ ਖੇਤੀਬਾੜੀ ਵਿਭਾਗ ਜਿਹੜਾ ਹੋਰ ਕੰਮ ਕਰ ਰਿਹਾ ਜੀ। ਕਾਫੀ ਦੇਰ ਤੋਂ ਜਿਹੜੀ ਇਹ ਪਾਤੜਾਂ ਮੰਡੀ ਦੀ ਮੰਗ ਹੈ ਕਿਉਂਕਿ ਇੱਥੇ ਤਕਰੀਬਨ 18-19 ਲੱਖ ਬੋਰੀ ਜਿਹੜੀ ਇਹ ਝੋਨੇ ਦੀ ਆਉਂਦੀ ਹੈ ਅਤੇ 10-12 ਲੱਖ ਜਿਹੜੀ ਬੋਰੀ ਹੈਗੀ ਕਣਕ ਦੀ ਪਾਤੜਾਂ ਮੰਡੀ 'ਚ ਆਉਂਦੀ ਹੈ। ਜਿਹੜਾ ਪੁਰਾਣੀ ਮੰਡੀ ਹੈ ਉਹਦਾ ਏਰੀਆ ਬਹੁਤ ਜ਼ਿਆਦਾ ਘੱਟ ਹੈ, ਇੱਥੇ ਘੱਟੋ ਘੱਟ 70-100 ਏਕੜ ਦੀ ਜਿਹੜੀ ਜ਼ਮੀਨ ਹੈ ਉਹਦੀ ਜ਼ਰੂਰਤ ਹੈ। ਔਰ ਹੁਣ SDM ਸਾਹਿਬ ਨੇ ਪਾਤੜਾਂ ਨੇ ਉਹਨਾਂ ਨੇ ਸਾਈਟਸ ਜਿਹੜੀਆਂ ਨੇ ਉਹ ਆ ਗਈਆਂ ਨੇ ਉਹਨਾਂ ਦੇ ਕੋਲ, ਮਤਲਬ ਕਿ 6 ਸਾਈਟਸ ਆਈਆਂ ਨੇ ਉਹਨਾਂ ਦੀ, ਹੁਣ ਸਰਕਾਰ ਲੈਵਲ 'ਤੇ ਇੱਕ ਕਮੇਟੀ ਬਣ ਗਈ ਹੈ ਅਤੇ ਆ ਜਦੋਂ ਵੀ ਲੋਕਡਾਊਨ ਖਤਮ ਹੋਏਗਾ ਅਤੇ ਵਿਜਿਟ ਕਰਕੇ ਅਤੇ ਮੈਨੂੰ ਉਮੀਦ ਹੈ ਕਿ ਛੇਤੀ ਤੋਂ ਛੇਤੀ ਜਿਹੜੀ ਪੰਜਾਬ ਸਰਕਾਰ ਪਾਤੜਾਂ 'ਚ ਮੰਡੀ ਨਵੀਂ ਸਥਾਪਿਤ ਕਰੇਗੀ, ਵਧੀਆ ਮਾਡਰਨ ਟਾਈਪ ਦੀ ਮੰਡੀ ਜੀ। ਇਹਦੇ ਵਿੱਚ ਜਿਵੇਂ ਹੁਣ ਅੱਜ ਕੱਲ੍ਹ ਕਣਕ ਆਪਾਂ ਕੱਟ ਲਈਏ ਅਤੇ ਉਹਦੇ ਨਾੜ ਨੂੰ ਛੇਤੀ ਅੱਗ ਨਹੀਂ ਲਾਉਣੀ ਚਾਹੀਦੀ, ਉਹਦੀ ਜਗ੍ਹਾ ਹੁਣ ਜਿਵੇਂ ਮੂੰਗੀ ਹੈ ਮੱਕੀ ਹੈ ਤੁਸੀਂ ਮੂੰਗੀ ਦਾ ਛੱਟਾ ਦੇ ਦਿਓ, ਉਹਦੇ ਨਾਲ ਜਿਹੜੀ ਹੈ ਤੁਹਾਡੀ ਹਰੀ ਖਾਦ ਜਿਹੜੀ ਹੈ ਉਹ ਬਹੁਤ ਜ਼ਿਆਦਾ ਮਿਲਦੀ ਹੈ ਅਗਾਂਹ ਝੋਨੇ ਦੇ ਵਿੱਚ, ਤੁਹਾਨੂੰ ਯੂਰੀਆ ਖਾਦ ਪਾਉਣ ਦੀ ਲੋੜ ਨਹੀਂ ਪਵੇਗੀ ਜੇ ਤੁਸੀਂ ਉਹ 'ਚ ਮੂੰਗੀ
ਛੱਟਾ ਦੇ ਦਿਓ। ਉਹ ਮੂੰਗੀ ਅਗਰ ਤੁਸੀਂ ਉਹਨੂੰ ਕਟਾਈ ਕਰ ਲਓ ਤਾਂ ਤੁਹਾਨੂੰ ਫਾਈਨੈਂਸ਼ੀਅਲ ਬੈਨੀਫਿਟ ਵੀ ਦੇਏਗੀ, ਅਗਰ ਉਹ ਸਮੇਂ ਤੇ ਨਹੀਂ ਕਟਾਈ ਹੁੰਦੀ ਜਾਂ ਉਹਨੂੰ ਆਪਾਂ ਵਿੱਚ ਵੀ ਵਾ ਦਿੰਦੇ ਹਾਂ ਤਾਂ ਉਹ ਹਰੀ ਖਾਦ ਦੇ ਤੌਰ ਤੇ ਬਹੁਤ ਵਧੀਆ ਫਾਇਦਾ ਦਿੰਦੀ ਹੈ। ਹਾੜੀ ਦੀ ਫਸਲ 'ਚ ਕੁਝ ਸਮੱਸਿਆ ਆਈਆਂ ਸਨ, ਉਹ ਤਾਂ ਚਲੋ ਲੰਘ ਗਈਆਂ, ਜੋ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਸਮੱਸਿਆ ਨੇ ਸਾਨੂੰ ਇਹ ਜਿਹੜੀ ਸੌਣੀ ਦੀ ਫਸਲ ਵਾਸਤੇ ਬਹੁਤ ਵੱਡੀ ਹੈ ਵੀ ਲੇਬਰ ਦੀ ਘਾਟ ਹੋਣ ਕਰਕੇ ਪੰਜਾਬ ਦਾ ਕਿਸਾਨ ਕੋਈ ਵੀ ਜਾਗਰੂਕ ਨਹੀਂ ਹੈਗਾ ਕਿ ਉਹ ਸਿੱਧੀ ਬਿਜਾਈ ਕਿਵੇਂ ਕਰ ਲਏ, ਉਹਦੇ ਕੋਲ ਕੋਈ ਸਾਧਨ ਨਹੀਂ ਹੈਗਾ। ਦੂਸਰਾ ਜਿਹੜੀ ਇਹ ਸਰਕਾਰ ਹੈਗੀ ਹੈ ਕੋਈ ਬੀਜ ਉਪਲਬਧ ਨਹੀਂ ਕਰਾ ਰਹੀ, ਪੁਰਾਣੇ ਬੀਜ ਜਿਹੜੇ 150-150 ਦਿਨ ਵਾਲੇ ਨੇ ਉਹਦੀ ਜਗ੍ਹਾ 'ਤੇ ਸ਼ੋਰਟ ਵਰਾਇਟੀਆਂ ਜਿਹੜੀਆਂ ਨੇ ਉਹ ਨਹੀਂ ਦੇ ਰਹੀ, ਅਤੇ ਇਹ ਸਮੱਸਿਆ ਆਉਣਗੀਆਂ ਕਿਸਾਨਾਂ ਨੂੰ। ਲੇਬਰ ਦੀ ਸਮੱਸਿਆ ਆਵੇਗੀ, ਇਹਦਾ ਹੱਲ ਕਿਵੇਂ ਹੋਵੇਗਾ? ਉਹਦੇ ਵਾਸਤੇ ਜੇ ਅਸੀਂ ਸੁੱਕੀ ਬਿਜਾਈ ਕਰਦੇ ਹਾਂ, ਸਿੱਧੀ ਕਰਦੇ ਹਾਂ, ਅਤੇ ਜਿਹੜੀ ਦਵਾਈ ਸੁੱਕੀ ਬਿਜਾਈ ਵਾਲੀ ਉਹ ਸਰਕਾਰ ਨੂੰ ਸਬਸਿਡੀ 'ਤੇ ਦੇਣੀ ਚਾਹੀਦੀ ਹੈ, ਉਹ ਆਪ ਕਰਨੀ ਚਾਹੀਦੀ ਹੈ, ਤਾਂ ਜੋ ਇਹ ਜਿਹੜਾ ਆਉਣ ਵਾਲੇ ਝੋਨੇ ਦਾ ਸੀਜ਼ਨ ਹੈ ਵੀ ਉਹਦੇ ਵਿੱਚ ਕਿਸਾਨ ਨੂੰ ਕੁਛ ਇਹ ਮਸਲਾ ਹੱਲ ਹੋ ਜਾਵੇ ਵੀ 1/3 ਸੁੱਕੀ ਬਿਜਾਈ ਕਰ ਲਏ, ਕੁਛ ਕੱਦੂ ਵਾਲੀ ਕਰ ਲਏ ਅਤੇ ਕੁਛ ਦੂਸਰੀ ਕਰ ਲਏ, ਅਲੱਗ ਅਲੱਗ ਤਰੀਕਿਆਂ ਨਾਲ। ਇਹ ਸਮੱਸਿਆ ਸਾਨੂੰ ਆ ਰਹੀਆਂ। ਹਾਂ, ਕਣਕ ਦਾ ਸੀਜ਼ਨ ਠੀਕ ਰਿਹਾ, ਸ਼ੁਰੂ ਸ਼ੁਰੂ 'ਚ ਦਿੱਕਤਾਂ ਆਈਆਂ ਨੇ, ਪਰ ਉਸ ਹਿਸਾਬ ਨਾਲ ਜਿੱਦਾਂ ਇਹ ਕਰੋਨਾ ਵਾਇਰਸ ਚੱਲ ਰਿਹਾ ਤਾਂ ਸਰਕਾਰ ਨੇ ਵੀ ਸਹਿਯੋਗ ਦਿੱਤਾ ਅਤੇ ਕਿਸਾਨਾਂ ਨੇ ਵੀ ਪੂਰਾ ਸਹਿਯੋਗ ਦਿੱਤਾ ਸਰਕਾਰ ਦਾ। ਕੁਛ ਥੋੜ੍ਹਾ ਜਿਹਾ ਨੂੰ ਦਿੱਕਤਾਂ ਆਈਆਂ ਨੇ, ਪਰ ਟਾਈਮ ਟੂ ਟਾਈਮ ਸਾਰਿਆਂ ਦੀ ਕਣਕ ਜਿਹੜੀ ਉਹ ਨਵੀਂ ਜਿਹੜੀ ਫਸਲ ਹੈ ਸਾਉਣੀ ਦੀ, ਇਹਦੇ ਵਿੱਚ ਤਾਂ ਬਹੁਤ ਜ਼ਿਆਦਾ ਦਿੱਕਤਾਂ ਆਉਣੀਆਂ ਨੇ। ਲੇਬਰ ਦੀ ਦਿੱਕਤ ਆਉਣੀ, ਜੇ ਅਸੀਂ ਸਿੱਧੀ ਬਿਜਾਈ ਕਰਨੇ ਆ ਸਾਨੂੰ ਦਵਾਈਆਂ ਨਹੀਂ ਮਿਲਣੀਆਂ, ਦੁਕਾਨਾਂ ਬੰਦ ਨੇ, ਕੋਈ ਸਾਡੀਆਂ ਸੁਸਾਇਟੀਆਂ ਜਾਂ ਪਿੰਡ ਲੈਵਲ ਦੇ ਉੱਤੇ ਕੋਈ ਸਾਨੂੰ ਦਵਾਈਆਂ ਨਹੀਂ ਉਪਲਬਧ ਕਰਵਾਈਆਂ ਗਈਆਂ, ਅਤੇ ਜੇ ਹੁਣ ਟਾਈਮ ਆ ਗਿਆ ਅਸੀਂ ਰੌਣੀਆਂ ਕਰਨੀਆਂ ਨੇ, ਬਿਜਲੀ ਹੁਣ ਸਾਨੂੰ ਚਾਹੀਦੀ ਹੈਗੀ, ਅਸੀਂ ਉਹਨੂੰ ਲੈਵਲਿੰਗ ਕਰਨਾ ਜ਼ਮੀਨ ਨੂੰ, ਉਹਨੂੰ ਪਾਣੀ ਲਾ ਕੇ ਲੈਵਲਿੰਗ ਕਰਾਂਗੇ, ਸਾਨੂੰ ਜਿਹੜੀ ਇਹ ਲਾਈਟ ਰਾਤ ਨੂੰ 3 ਘੰਟੇ ਆਉਂਦੀ ਹੈਗੀ ਹੈ ਉਹ ਲਾਈਟ ਵੀ ਨਹੀਂ ਵਧਾਈ ਗਈ, ਪਿੰਡਾਂ ਦੀ ਵੀ ਲਾਈਟ ਬੰਦ ਕੀਤੀ ਹੋਈ ਹੈ। ਇਹ ਤਾਂ ਜੇ ਹੁਣ ਤੋਂ ਅਸੀਂ ਉਹਨੂੰ ਪੱਧਰ ਕਰਾਂਗੇ, ਲੈਵਲਿੰਗ ਕਰਾਂਗੇ, ਉਹਨੂੰ ਆਪਣੀ ਜ਼ਮੀਨਾਂ ਨੂੰ ਵਾਹ ਕੇ ਉਹਨੂੰ ਪਾਣੀ ਲਾ ਕੇ ਅਤੇ ਫਿਰ ਹੀ ਅੱਗੇ ਬਿਜਾਈ ਵਾਸਤੇ ਕਰਾਂਗੇ। ਨਹਿਰਾਂ ਦੇ ਵਿੱਚ ਕੋਈ ਪਾਣੀ ਨਹੀਂ ਹੈਗਾ, ਨਹਿਰਾਂ ਦੀ ਕੋਈ ਸਫਾਈ ਨਹੀਂ ਹੋ ਰਹੀ ਕਈ ਸਾਲਾਂ ਤੋਂ, ਇਹ ਦਿੱਕਤਾਂ ਹੈਗੀਆਂ ਨੇ। ਸਰਕਾਰ ਤੋਂ ਸਾਡੀ ਇਹੀ ਮੰਗ ਹੈਗੀ ਵੀ ਜਿਹੜੀ ਸਾਨੂੰ ਇਹ ਬਿਜਲੀ ਦੀ ਸਪਲਾਈ ਛੇਤੀ ਨਿਰਵਿਘਨ ਚਾਲੂ ਕੀਤੀ ਜਾਵੇ ਅਤੇ ਨਹਿਰਾਂ ਦੀ ਸਫਾਈ ਕਰਾਈ ਜਾਵੇ ਅਤੇ ਜਿਹੜੇ ਝੋਨੇ ਦੇ ਬੀਜ ਉਪਲਬਧ ਕਰਾਏ ਜਾਣ। ਹਾਂਜੀ, ਜਿਹੜੀ ਇੱਕ ਸਰਕਾਰ ਜਿਹੜੀ ਉਹ ਪਹਿਲੋਂ ਬੰਦਸ ਲਾਉਂਦੀ ਹੁੰਦੀ ਸੀ ਸਾਡੇ ਝੋਨੇ ਦੇ ਉੱਤੇ ਵੀ ਤੁਸੀਂ ਇੱਕ ਟਾਈਮ ਦੇ ਉੱਤੇ ਬਿਜਲੀ ਛੱਡਣੀ ਹੈਗੀ ਹੈ, ਇਹ ਵਾਲੇ ਜਿਹੜੀ ਬੰਦਸ ਹੈ ਸਰਕਾਰ ਨੂੰ ਵਾਪਸ ਲੈਣੀ ਚਾਹੀਦੀ ਹੈ। ਇਹਦੇ ਵਿੱਚ ਸੁੱਕੇ ਝੋਨੇ ਦੀ ਬਿਜਾਈ ਸਾਨੂੰ ਪਹਿਲੋਂ ਕਰਵਾਉਣੀ ਚਾਹੀਦੀ ਹੈ ਅਤੇ ਬਿਜਲੀ ਸੁੱਕੇ ਝੋਨੇ ਦੀ ਤਾਂ ਹੀ ਕਰਾਂਗੇ ਜੇ ਪਹਿਲੋਂ ਉਸ ਨੂੰ ਅਸੀਂ ਬੱਤਰ ਵਾਲੀ ਪੈਲੀ ਬਣਾ ਲਾਂਗੇ। ਉਸ ਤੋਂ ਅੱਗੇ ਜਿਹੜੀਆਂ ਵਰਾਇਟੀਆਂ ਨੇ ਸ਼ਾਰਟ ਵਰਾਇਟੀਆਂ ਲਾਉਣੀਆਂ ਨੇ ਉਹਨੂੰ ਲੰਬੇ ਟਾਈਮ ਤੱਕ, ਇਸ ਵਾਰੀ ਜਿਹੜੀ ਹੈਗੀ ਹੈ ਲੇਬਰ ਨਾ ਹੋਣ ਕਰਕੇ ਜਿਹੜੀ ਅਸੀਂ 10 ਦਿਨ 'ਚ ਝੋਨਾ ਲਾਉਂਦੇ ਸੀ ਉਹ 30 ਦਿਨ 'ਚ ਲੱਗੇਗਾ। ਇਹ 30 ਦਿਨ ਨੂੰ ਵੇਖਦੇ ਹੋਏ ਸਰਕਾਰ ਨੂੰ ਇਹ ਸਾਰੀਆਂ ਬੰਦਸਾਂ ਛੱਡ ਦੇਣੀਆਂ ਚਾਹੀਦੀਆਂ ਨੇ, ਕਿਉਂਕਿ ਜ਼ਿਮੀਦਾਰਾਂ ਨੇ ਸ਼ਾਰਟ ਲੇਬਰ ਨਾਲ ਇਹ ਝੋਨਾ ਲਾਉਣਾ, ਇਹ ਬੰਦਸ ਜਿਹੜੀ ਇਹ ਨਹੀਂ ਲਾਉਣੀ ਚਾਹੀਦੀ। ਜਿਹੜੀ ਇਹ ਆਪਣੀ ਮਰਜ਼ੀ ਨਾਲ ਵੀ ਲਾ ਸਕਦਾ ਹੈ ਅਤੇ ਜੇ ਉਹ ਬਿਜਲੀ ਛੱਡਣਗੇ ਤਾਂ ਹੀ ਕਿਸਾਨ ਲਗਾਊਗਾ, ਮਰਜ਼ੀ ਕਿਸਾਨ ਦੀ ਉਹਦੇ ਵਿੱਚ ਆਪਣੀ ਨਹੀਂ ਚੱਲ ਸਕਦੀ। ਸਰਕਾਰ ਜੋ ਉਹਨਾਂ ਦੇ ਬਣਾਏ ਹੋਏ ਸੀ ਪਹਿਲਾਂ ਪਾਸ ਕੀਤੇ ਹੋਏ ਸੀ ਉਹਨੂੰ ਸਸਪੈਂਡ ਕਰੇ ਕੋਰੋਨਾ ਵਾਇਰਸ ਨੂੰ ਵੇਖ ਕੇ। ਸੱਚ ਦੇ ਪੈਰਾ ਟੀਵੀ ਲਈ ਸਤਪਾਲ ਗਰਗ ਦੀ ਰਿਪੋਰਟ।